2000 तरह के आर्टिकल्स बनाते हैं 10 कैटेगरिया जिदे फॉर एग्जाम्पल के तौर पर कार की हैंगिंग्स आ जाती है, कार डैशबोर्ड राइडर्स आ जाते, वॉल क्लॉक्स आ जाते वुडन फॉरमेट के। और हर कंट्री के जिथे साढ़े पंजाबी भरा है, जिस भी कंट्री चाहे इटली है, कैनेडा है, न्यूजीलैंड, आस्ट्रेलिया, अमेरिका, तुसी किसी भी कंट्री का नाम मान लो, हर कंट्री के समान जाता है। अपने वालों पूरा जोर दिता है कि पंजाबी कल्चर और पंजाबी अगे लिया वास्ते, बिकॉज इंडिया के जिहड़े कट एज ग्रुप के पंजाबी है वो बहुत ही पॉपुलेशन वाइज भी डिक्रीज हो रहे, बिकॉज अद्धा पंजाब जिहड़ा है वो कैनेडा जा रहा है। असी किसी भी तुसी कह लो उस चीज़ नू नहीं प्रमोट किया जिहड़ी कि लोगों को पिछे लेके जाए, असी हम सिर्फ अगे वधाउण वास्ते ही सारे आर्टिकल्स बनाए हैं। ग्रेट पंजाब टीवी देख रहे सभी दर्शकों का मैं मधु बहुत बहुत स्वागत करती हूँ। दर्शकों आज असी आए हैं अमृतसर के पाइटैक्स मेले के, जिथे पंजाब के सभ्याचार नू बड़ी ही बारीकी नाल दर्शाया गया है, वो भी वुडन के उपर। तुसी देख सकते हो मेरे लागे छागे कितने सारे आर्टिकल्स है जो वुडन के उत्ते बनाए गए हैं, तो असी आज इन्हां नाल गलबात करते हैं कि किस तरह के इत्थे आर्टिकल्स बने हुए हैं। तो क्लॉक्स तुसी देख सकते हो, तो सर सब तो पहले मैं स्वागत करना चाहूँगी तुहाडा ग्रेट पंजाब टीवी के। तो तुसी दसोगे तुसी इत्थे केड़ी केड़ी चीज़ां बनाई हुई हैं, क्रिएट कीतियां हुई हैं? सत श्री अकाल जी, असी बेसिकली स्ट्राइको तो है जी, साडा जलंधर फैक्ट्री हैगी है। असी 2000 तरह के आर्टिकल्स बनाते हैं 10 कैटेगरिया जिहड़े फॉर एग्जाम्पल के तौर पर कार दी हैंगिंग्स आ जाती हैं, कार डैशबोर्ड राइडर्स आ जाते, वॉल क्लॉक्स आ जाते वुडन फॉरमेट के, फोटो फ्रेम्स आ जाते, इस तरह के प्रीमियम 3D वॉल आर्ट्स आ जाते जी असी बनाते हैं। हर एक एक चीज़ जिहड़ी है वो बहुत बारीकी नाल बनाई जाती है और वह इंजीनियर्ड वुड के बनाते हैं। असी ये बेसिकली एक ऐसा मटीरियल है जो लाइट वेट होंदा और ज़्यादा ड्यूरेबल होंदा है। ये आर्टिकल जो किसी भी जगह पर लगता है तो यदि लाइफ बहुत ज़्यादा होंगी। साडा जिहड़ा मेन असी करते हैं काम वो एक्सपोर्ट क्वालिटी का ही करते हैं और हर कंट्री के जिथे साडे पंजाबी भरा है, जिस भी कंट्री चाहे इटली है, कैनेडा है, न्यूजीलैंड, आस्ट्रेलिया, अमेरिका, तुसी किसी भी कंट्री का नाम मान लो, हर कंट्री के साडा समान जाता है, बिकॉज असी क्वालिटी इस तरह की बनाते हैं कि जिस भी घर से चीज़ जाए वो उत्थे चानना पाए और वो चीज़ की बहुत ज़्यादा वरतों के भी वो उत्तम दर्शे के उत्तम स्थान तक वो पहुँचे चीज़। सर किस तरह की वुडन यूज़ की जाती है? ये इंजीनियर्ड वुड होंगी है जी, तुसी इस तरह इसे देख रहे हो, ये बहुत ज़्यादा ड्यूरेबल होंगी है, लाइट वेट भी होंगी है, तुसी ये वाटर प्रूफिंग भी इनू असी कहने वाटर प्रूफ भी होंगी है, बिकॉज ये उपर पानी नाल भी कोई प्रॉब्लम नहीं है, इनू कोटिड होंगे है, हर पीस जो कोटिड होंगे है, यदा एक एक चीज़ जी कार्विंग बनी हुई है, हर चीज़ हर जो छोटी तो छोटी डिटेल हैगी है, इकला कला सिंगल सिंगल पीस जो हाथ नाल असैम्बल किया गया है, कॉर्नरस भी तुसी देख सकते हो, डिजाइनिंग हर एक चीज़ बहुत ध्यान नाल देखी जाती है। वुड का तुसी ग्रेन देख सकते हो कितना शानदार है, ये वक्रे वक्रे साइज़ आ जाते हैं, वक्रे वक्रे फॉरमेट के डिज़ाइन आ जाता है। फिलहाल ये वॉल पे लगाने लिए बनाया गया है, इसी तरह टेबल टॉप के फॉरमेट भी आ जाता है, इसी तरह क्लॉक्स के फॉरमेट भी आ जाता है। आर्टिकल हर तरह का असी इनू प्रचार करने के असी फुल ये अपने वालों पूरा जोर दिता है कि पंजाबी कल्चर और पंजाबी अगे लिया वास्ते, बिकॉज इंडिया के जिहड़े कट एज ग्रुप के पंजाबी है वो बहुत ही पॉपुलेशन वाइज भी डिक्रीज़ हो रहे, बिकॉज अद्धा पंजाब जिहड़ा है वो कैनेडा जा रहा है। सो इस एज ग्रुप के लिहाज इस टाइम के लिहाज न इन आर्टिकलों की सब तो ज़्यादा नसैसिटी है और सब तो ज़्यादा जरूरत है। सो मैं देख रही इतने पंजाब के नाल नाल भारत में भी रीप्रजेंट किया जा रहा है, जिमें हिंदू धर्म के इतने क्लॉक्स के उपे उन्होंने मंत्र वगैरह लिखे हुए हैं जी, उन्होंने सिद्धांत यह है जी, असी उन्हों इस थीम के उपर बनाया है कि वो उपर तुम देखोगे कि स्पैसीफिक मंत्र लिखे हुए हैं, गायत्री मंत्र लिखे है, ओम नमः शिवाय लिखे है, हरे राम हरे कृष्णा लिखे है। असी कोई जेनेरिक चीज़ इस करके नहीं बनाई ताकि ये जिस भी जगह पर जाए, जो एक घर चीज़ जाएगी, एक बंदा पढ़ेगा तो वो मंत्र बोलेगा, जो मंत्र बोलेगा वो अपने आप पॉजिटिव वाइब्रेशन इनक्रीज़ हो गया, उस घर के ऑटोमैटिकली इंप्रूवमेंट होएगी। असी इस थीम के हिसाब से सारे आर्टिकल्स डेवलप किए हैं ताकि जिस भी घर जाए उस घर से सुख शांति अमन चैन बधे, उसी बेसिस से तुम सारे आर्टिकल्स दिखाए हैं। सिख मूल मंत्र सब तो ज़्यादा हर फॉरमेट्स मिलता है, पंजाब के आर्टिकल्स पंजाबी के आ जाते हैं, हर फॉरमेट के असी इसी थीम के उपर रखे है। असी किसी भी तुसी कह लो उस चीज़ नू नहीं प्रमोट किया जिहड़ी कि लोगों को पिछे लेके जाए, असी हम सिर्फ अगे वधाउण वास्ते ही सारे आर्टिकल्स बनाए हैं। सर तुसी होर आर्टिकल्स दिखा सकते हो ते उन्हां नू दर्शा सकते हो कि किस तरह दे है? ये आर्टिकल आ जाता है जिन्हों कहिंदे मंडाला आर्ट,
ਇਹ ਇੱਕ ਇੱਕ ਚੀਜ਼ ਇੱਕ ਇੱਕ ਪਾਰਟ ਛੋਟੇ ਤੋਂ ਛੋਟੇ ਡਿਟੇਲਸ ਨਾਲ ਬਣਿਆ ਹੋਇਆ ਇਹ ਮਲਟੀਪਲ ਲੇਅਰਸ ਨਾਲ ਬਣਿਆ ਹੁੰਦਾ ਇੱਕ ਇੱਕ ਲੇਅਰ ਇਹਦੀ ਅਲੱਗ ਅਲੱਗ ਆਉਂਦੀ ਹੈ ਇਹ ਵੀ ਵੁੱਡ ਦਾ ਹੀ ਬਣਿਆ ਹੋਇਆ ਬਟ ਇਹ ਹੈਂਡ ਕਰਾਫਟਿਡ ਹੈ ਔਰ ਬਟ ਮੇਡ ਮਸ਼ੀਨ ਹੈ ਹੈ ਮਸ਼ੀਨ ਮੇਡ ਹੈ ਬਟ ਕਰਾਫਟਿਡ ਬਾਏ ਹੈਂਡ ਹੈ ਬਿਕੋਜ਼ ਇਹਦੀ ਅਲਾਈਨਮੈਂਟਸ ਬਹੁਤ ਡੀਪ ਹੁੰਦੀ ਹੈ ਇਹ ਪ੍ਰੀਮੀਅਮ ਘਰਾਂ ਦੇ ਵਿੱਚ ਜਾਂ ਵੱਡੇ ਸਥਾਨਾਂ 'ਚ ਜਾਂ ਵੱਡੇ ਗੁਰਦੁਆਰਾ ਸਾਹਿਬਾਂ 'ਚ ਇਹ ਚੀਜ਼ ਲੱਗਦੀ ਹੈ ਕਿਉਂਕਿ ਉਹਦੀ ਪ੍ਰੈਜੈਂਸ ਹੀ ਬਹੁਤ ਜ਼ਿਆਦਾ ਇੱਕ ਚੀਜ਼ ਨੂੰ ਬਹੁਤ ਉੱਪਰ ਲੈ ਜਾਂਦੀ ਉਸ ਸਪੇਸ ਨੂੰ ਉਸ ਸਪੇਸ ਦੇ ਵਿੱਚ ਪੋਜ਼ਿਟਿਵ ਵਾਈਬ੍ਰੇਸ਼ਨ ਲਿਆਉਣ ਵਾਸਤੇ ਇਹ ਆਰਟੀਕਲ ਯੂਜ਼ ਕੀਤਾ ਜਾਂਦਾ ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਜੀ ਵਾਲ ਨਾਲ ਰਿਲੇਟਿਡ ਇਹ ਵਾਲ ਦੇ ਆਰਟੀਕਲਸ ਹੈ ਵਾਲ ਕਲੋਕਸ ਆ ਜਾਂਦੀਆਂ ਹਰ ਸਾਈਜ਼ ਦੇ ਵਿੱਚ ਅਵੇਲੇਬਲ ਹੁੰਦੀਆਂ ਸਮਾਲ ਸਾਈਜ਼ 12x12 ਇੰਚੀਜ਼ 18 inches ਉਸ ਤੋਂ ਬਾਅਦ 24 inches ਆ ਜਾਂਦੇ ਵਾਲ ਦੇ ਡੈਕੋਰ ਆਰਟੀਕਲਸ ਆ ਜਾਂਦੇ ਇਹ ਜਿਹੜੇ ਤੁਸੀਂ ਨੀਚੇ ਦੇਖ ਰਹੇ ਹੋ ਸਾਰੇ ਟੇਬਲ ਟੋਪ ਦੇ ਆਰਟੀਕਲਸ ਹੈ ਉਹਦੇ 'ਚ ਵੀ ਇੱਕ ਇੱਕ ਡਿਜ਼ਾਈਨ ਬਹੁਤ ਬਰੀਕੀ ਨਾਲ ਬਣਾਇਆ ਜਾਂਦਾ ਉਹਨੇ ਬਾਬਾ ਦੀਪ ਸਿੰਘ ਜੀ ਦਾ ਆਰਟੀਕਲ ਹੈ ਇਹਦੇ 'ਚ ਤੁਸੀਂ ਡਿਟੇਲ ਚੈੱਕ ਕਰ ਸਕਦੇ ਹੋ ਇੱਕ ਇੱਕ ਚੀਜ਼ ਉਹਨਾਂ ਦੀ ਕ੍ਰਿਸਟਲ ਕਲੀਅਰ ਹੋਏਗੀ ਸ਼ਾਰਪ ਹੋਏਗੀ ਡਿਜ਼ਾਈਨਿੰਗ ਬਹੁਤ ਕਲੀਨ ਹੁੰਦੀ ਹੈ ਅਸੀਂ ਹਰ ਪੀਸ ਚੈੱਕ ਕਰਕੇ ਪੈਕ ਕਰਦੇ ਹਾਂ ਬਿਕੋਜ਼ ਸਾਡਾ ਮੇਨ ਜਿਹੜਾ ਅਸੀਂ ਇਸੀ ਥੀਮ 'ਤੇ ਚੱਲਦੇ ਹਾਂ ਕਿ ਅਸੀਂ ਇੰਟਰਨੈਸ਼ਨਲ ਸਟੈਂਡਰਡ ਦਾ ਕੰਮ ਕਰਦੇ ਹਾਂ ਇਹ ਆਰਟੀਕਲ ਹੈ ਅਸੀਂ ਗੋਲਡਨ ਟੈਂਪਲ 'ਚ ਹੈਗੇ ਹਾਂ ਇਸ ਟਾਈਮ ਪਾਈਟੈਕਸ ਦੇ ਵਿੱਚ ਅਤੇ ਗੋਲਡਨ ਟੈਂਪਲ ਦੇ ਵਿੱਚ ਵੀ ਤੁਹਾਨੂੰ ਇਹ ਤੁਸੀਂ ਆਰਟੀਕਲ ਦੀ ਗ੍ਰੇਸ ਦੇਖ ਸਕਦੇ ਹੋ ਜਿੱਥੇ ਜਿੱਥੇ ਗੋਲਡਨ ਹੈ ਉੱਥੇ ਉੱਥੇ ਪਰਫੈਕਟ ਮੈਚਿੰਗ ਹੋਏਗੀ ਹਰ ਆਰਟੀਕਲ ਦੀ ਸਟੈਂਡ ਦੇ ਨਾਲ ਆਉਂਦੇ ਆ ਜੀ ਇਸ ਤਰ੍ਹਾਂ ਫਿਰ ਵਾਲ ਦੇ ਆਰਟੀਕਲ ਆ ਜਾਂਦੇ ਇਹ ਸਾਰੇ ਜੀ ਕਾਰ ਦੇ ਵਿੱਚ ਲੱਗਣ ਵਾਲੇ ਔਰ ਟੇਬਲ ਦੇ ਉੱਪਰ ਰੱਖਣ ਵਾਸਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਇੱਕ ਇੱਕ ਪ੍ਰੋਡਕਟ ਦੇ ਉੱਪਰ ਬਹੁਤ ਸ਼ਾਨਦਾਰ ਕੰਮ ਕੀਤਾ ਜਾਂਦਾ ਹੈ ਜੀ ਨੀਚੇ ਡਬਲ ਟੇਪਸ ਲੱਗੀਆਂ ਹੁੰਦੀਆਂ ਹਰ ਆਰਟੀਕਲ ਦੇ ਔਰ ਇੱਕ ਇੱਕ ਚੀਜ਼ ਇਹਦੇ ਵਿੱਚ ਵੀ ਬੜੇ ਧਿਆਨ ਨਾਲ ਪੈਕਿੰਗ ਕੀਤੀ ਜਾਂਦੀ ਹੈ ਔਰ ਚੈਕਿੰਗ ਵੀ ਪ੍ਰੋਪਰ ਕੀਤੀ ਜਾਂਦੀ ਹੈ ਤਾਂ ਕਿ ਉਹ ਹਰ ਬੰਦੇ ਕੋਲ ਜਾਏ ਅਤੇ ਉਹ ਬਹੁਤ ਅੱਛੀ ਲੁੱਕ ਪ੍ਰੋਵਾਈਡ ਕਰੇ ਫਿਰ ਆ ਜਾਂਦਾ ਜੀ ਵਾਲ ਵਾਲ ਡੈਕੋਰ ਦੇ ਆਰਟੀਕਲਸ ਅਲੱਗ ਅਲੱਗ ਤੁਸੀਂ ਦੇਖ ਰਹੇ ਹੋ ਇਹ ਹਿੰਦੀ ਦੇ ਉੱਪਰ ਹੈਗੇ ਆ ਹਿੰਦੀ ਦੇ ਉੱਪਰ ਵੀ ਸਪਿਰਿਚੁਅਲ ਥੀਮ ਦੇ ਉੱਪਰ ਬੇਸ ਹੈਗੇ ਇਹਦੇ ਵਿੱਚ ਗਾਇਤਰੀ ਮੰਤਰ ਲਿਖੇ ਹੋਏ ਆ ਜੀ ਜੀ ਗਾਇਤਰੀ ਮੰਤਰ ਹੈਗੇ ਜੀ ਓਮ ਨਮਃ ਸ਼ਿਵਾਏ ਲਿਖਿਆ ਹੋਇਆ ਸੀ ਓਮ ਹਨੁਮਤੇ ਨਮਃ ਗਣਪਤੀ ਜੀ ਦਾ ਮੰਤਰ ਹੈ ਬੇਸਿਕ ਮਤਲਬ ਕਲਚਰ ਨੂੰ ਪ੍ਰਮੋਟ ਕਰ ਰਿਹਾ ਹੈ ਕਿ ਮਤਲਬ ਕੋਈ ਵੀ ਵਿਅਕਤੀ ਜਿਹੜਾ ਥੋੜਾ ਡਿਪਰੈਸਡ ਹੋਵੇ ਉਹ ਇਹ ਸਭ ਚੀਜ਼ਾਂ ਦੇਖ ਕੇ ਨਾ ਉਹਨੂੰ ਪੋਜ਼ਿਟਿਵ ਵਾਈਬਸ ਆਣ ਹੁਣ ਇੱਕ ਬੜੀ ਯੂਨੀਕ ਚੀਜ਼ ਤੁਸੀਂ ਤੁਹਾਨੂੰ ਮੈਂ ਦਿਖਾਉਂਗਾ ਇਹ ਇੱਕ ਅਸੀਂ ਪਜ਼ਲ ਡਿਵੈਲਪ ਕੀਤੀ ਹੈ ਜੀ ਸਿੱਖ ਗੁਰੂ ਨੇਮਸ ਦੀ ਪਜ਼ਲ ਇਸ ਪਜ਼ਲ ਦੀ ਖਾਸੀਅਤ ਇਹ ਹੈ ਕਿ ਇਹ ਅਸੀਂ ਐਜੂਕੇਸ਼ਨ ਸੈਂਟਰਸ ਵਾਸਤੇ ਔਰ ਸਪੈਸ਼ਲ ਜਿਹੜੇ ਯੰਗ ਜਨਰੇਸ਼ਨ ਆ ਰਹੀ ਹੈ ਉਹਨਾਂ ਨੂੰ ਧਿਆਨ 'ਚ ਰੱਖ ਕੇ ਬਣਾਈ ਗਈ ਹੈ ਇਹ ਸਿੱਖ ਗੁਰੂ ਨੇਮਸ ਦੀ ਪਜ਼ਲ ਹੈ ਇਹਨਾਂ ਵਿੱਚ ਹਰ ਗੁਰੂ ਸਾਹਿਬਾਂ ਦਾ ਨਾਮ ਲਿਖਿਆ ਹੋਇਆ ਔਰ ਹਰ ਇਹਦਾ ਕੋਇਨ ਨਿਕਲ ਜਾਂਦਾ ਕੋਇਨ ਦੇ ਨੀਚੇ ਗੁਰੂ ਸਾਹਿਬਾਂ ਦਾ ਨੰਬਰ ਲਿਖਿਆ ਹੁੰਦਾ ਹੈ ਇੱਕ ਬੱਚਾ ਜਿਹੜਾ ਹੈਗਾ ਹੈ ਜੇ ਇਹਨੂੰ 8-10 ਵਾਰੀ ਵੀ ਫੀਲ ਕਰਦਾ ਇੱਕ ਸਾਲ ਦਾ ਜਾਂ 2 ਸਾਲ ਦਾ ਉਹਨੂੰ ਲਾਈਫ ਲੌਂਗਲੀ ਇਹ ਸੀਰੀਜ਼ ਯਾਦ ਰਹਿੰਦੀ ਹੈ ਜੋ ਲਾਈਫ ਲੌਂਗਲੀ ਯਾਦ ਰਹਿੰਦੀ ਹੈ ਅਤੇ ਉਹਨੂੰ ਇੱਕ ਰਿਸਪੈਕਟ ਰਹਿੰਦੀ ਹੈ ਉਸ ਚੀਜ਼ ਦਾ ਹੀ ਜੋ ਸਾਡੇ ਗੁਰੂ ਸਾਹਿਬਾਂ ਨੇ ਕੀਤਾ ਔਰ ਉਹਨੂੰ ਉਸ ਕਲਚਰ ਨਾਲ ਅਟੈਚਮੈਂਟ ਰਹਿੰਦੀ ਹੈ ਕਿ ਹਾਂ ਮੈਂ ਪੰਜਾਬੀ ਹੈਗਾ ਮੈਂ ਸਿੱਖ ਧਰਮ ਦਾ ਹੈਗਾ ਮੈਨੂੰ ਇਹ ਚੀਜ਼ ਦੀ ਇੱਕ ਇੱਕ ਅਦਬ ਰੱਖਣਾ ਹੈ ਔਰ ਨੌਲੇਜ ਸਭ ਤੋਂ ਇੰਪੋਰਟੈਂਟ ਚੀਜ਼ ਹੈ ਅਸੀਂ ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਇੱਦਾਂ ਦੇ ਆਰਟੀਕਲਸ ਬਣਾਉਂਦੇ ਹਾਂ ਇਹ ਪੰਜਾਬੀ ਦੇ ਗੇਮਸ ਆ ਜਾਂਦੀਆਂ ਅਲੱਗ ਅਲੱਗ ਤਰੀਕੇ ਦੀਆਂ ਇਹ ਫਿਰ ਫਨ ਗੇਮਸ ਆ ਜਾਂਦੀਆਂ ਕਿਡਸ ਦੇ ਖੇਡਣ ਵਾਸਤੇ ਜਿਹੜੇ ਬੱਚਿਆਂ ਦੇ ਖੇਡਣ ਵਾਸਤੇ ਆ ਜਾਂਦੀਆਂ ਅੱਛੇ ਤਰੀਕੇ ਨਾਲ ਮੋਬਾਈਲ ਤੋਂ ਹਟਾਉਣ ਵਾਸਤੇ ਤੁਸੀਂ ਕਹਿ ਲਓ ਕੰਸਟਰਕਟਿਵ ਵੇ 'ਚ ਟਾਈਮ ਜੇ ਪਾਸ ਕਰਨਾ ਹੋਇਆ ਉਸ ਤਰੀਕੇ ਦੇ ਵਿੱਚ ਇਹ ਚੀਜ਼ਾਂ ਯੂਜ਼ ਹੁੰਦੀਆਂ ਬਹੁਤ ਅਲੱਗ ਅਲੱਗ ਤਰ੍ਹਾਂ ਦੇ ਆਰਟੀਕਲ ਹੈ ਜੀ ਸਾਡੇ ਕੋਲ ਅਸੀਂ ਜਲੰਧਰ ਬੇਸਡ ਹੈਗੇ ਹਾਂ ਸਾਡਾ ਜਲੰਧਰ ਹੀ ਫੈਕਟਰੀ ਹੈ ਔਰ ਸਾਡਾ ਰਿਟੇਲ ਸ਼ੋਰੂਮ ਵੀ ਹੈਗਾ ਉੱਥੇ ਤੁਸੀਂ ਇੱਕ ਵਾਰੀ ਜ਼ਰੂਰ ਆਓ ਇੱਕ ਵਾਰੀ ਦਰਸ਼ਨ ਦਿਓ ਸਰ ਹੁਣ ਪਾਈਟੈਕਸ ਦੇ ਮੇਲੇ ਦੇ ਵਿੱਚ ਤੁਸੀਂ ਕਿੰਨੇ ਦਿਨ ਤੋਂ ਕਿੰਨੇ ਦਿਨ ਤੱਕ ਗਏ ਹੋ ਤੇ ਟਾਈਮਿੰਗ ਕੀ ਹੈ ਤੁਹਾਡੀ ਅਸੀਂ ਜੀ ਹੈਗੇ ਆ 7 ਤਰੀਕ ਤੋਂ 11 ਤਰੀਕ ਤੱਕ ਔਰ ਟਾਈਮਿੰਗ ਹੈਗੀ ਹੈ ਮਾਰਨਿੰਗ 10 ਟੂ ਈਵਨਿੰਗ 9 ਪੀਐਮ ਤੱਕ ਤੇ ਬੇਸਿਕਲੀ ਇਹ ਤੁਸੀਂ ਆਪਣਾ ਵਰਕ ਕਿੱਥੇ ਕਰਦੇ ਹੋ ਅਸੀਂ ਜਲੰਧਰ ਕਰਦੇ ਹਾਂ ਜੀ ਜਲੰਧਰ ਔਰ ਸਾਨੂੰ ਕਾਫੀ ਇਅਰਸ ਦਾ ਐਕਸਪੀਰੀਅੰਸ ਹੈਗਾ ਬਿਕੋਜ਼ ਅਸੀਂ ਹੋਰ ਤਰ੍ਹਾਂ ਦੇ ਵੀ ਆਰਟੀਕਲਸ ਬਣਾਉਂਦੇ ਹਾਂ ਸਾਡਾ ਮਸ਼ੀਨਰੀ ਦੀ ਵੀ ਬੈਕਗ੍ਰਾਉਂਡ ਹੈਗੀ ਹੈ ਸਾਡਾ ਪਰਮ ਇੰਟਰਨੈਸ਼ਨਲ ਕੰਪਨੀ ਨੇਮ ਹੈ ਪਰਮ ਇੰਟਰਨੈਸ਼ਨਲ ਅਸੀਂ ਮਸ਼ੀਨਰੀ ਡਿਵੈਲਪ ਕਰਦੇ ਹਾਂ ਦੈਟਸ ਵਾਈ ਸਾਡੇ ਪ੍ਰੋਡਕਟਸ ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈ ਬਿਕੋਜ਼ ਸਾਡਾ ਮਦਰ ਬਿਜ਼ਨਸ ਜਿਹੜਾ ਉਹ ਮਸ਼ੀਨਰੀ ਬੇਸਡ ਹੈ ਤੁਸੀਂ ਆਪਣਾ ਫੋਨ ਨੰਬਰ ਦੇ ਸਕਦੇ ਹੋ ਕਿਸੇ ਨੇ ਕੰਟੈਕਟ ਕਰਨਾ ਜੀ ਜੀ ਫੋਨ ਨੰਬਰ ਹੈਗਾ ਜੀ 9988 9686 ਤੁਸੀਂ ਵਟਸਐਪ ਵੀ ਕਰ ਸਕਦੇ ਹੋ ਚਾਹੇ ਔਰ ਤੁਸੀਂ ਫੋਨ ਵੀ ਡਾਇਰੈਕਟ ਵੀ ਕਰ ਸਕਦੇ ਹੋ ਦੋਨੋਂ ਨੰਬਰ ਚੱਲਦੇ ਗੂਗਲ 'ਤੇ ਵੀ ਸਾਡਾ ਪੇਜ ਹੈਗਾ ਇੰਸਟਾਗ੍ਰਾਮ 'ਤੇ ਵੀ ਸਟ੍ਰਾਈਕੋ ਇਨ ਨਾਮ 'ਤੇ ਸਾਡਾ ਹੈਂਡਲ ਹੈਗਾ ਐਂਡ ਯੂਟਿਊਬ 'ਤੇ ਵੀ ਸਾਡਾ ਹੈਂਡਲ ਹੈ ਤੁਸੀਂ ਉਹਨਾਂ 'ਤੇ ਵੀ ਜਿਹੜੇ ਨਵੇਂ ਪ੍ਰੋਡਕਟਸ ਆਉਂਦੇ ਤੁਸੀਂ ਉਹ ਵੀ ਦੇਖ ਸਕਦੇ ਹੋ ਓਕੇ ਸਰ ਥੈਂਕ ਯੂ ਸੋ ਮੱਚ ਅਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਪਾਈਟੈਕਸ ਮੇਲੇ ਦੇ ਵਿੱਚ ਕਿਸ ਤਰ੍ਹਾਂ ਦੇ ਅਲੱਗ ਅਲੱਗ ਆਰਟੀਕਲ ਤੁਹਾਨੂੰ ਵੁਡਨ ਦੇ ਉੱਪਰ ਸ਼ੋਅ ਕੀਤੇ ਹੋਏ ਆ ਅਤੇ ਤੁਸੀਂ ਦੇਖ ਸਕਦੇ ਹੋ ਕਿ ਹੋਰ ਕਿੰਨੇ ਤਰ੍ਹਾਂ ਦੇ ਇੱਥੇ ਆਰਟੀਕਲ ਸ਼ੋਅ ਕੀਤੇ ਹੋਏ ਆ ਜਿਨ੍ਹਾਂ ਦੇ ਬਾਰੇ ਉਹਨਾਂ ਨੇ ਤੁਹਾਨੂੰ ਦੱਸਿਆ ਅਤੇ ਇਹ ਪੰਜਾਬ ਦੇ ਨਾਲ ਭਾਰਤ ਦੇ ਕਲਚਰ ਨੂੰ ਵੀ ਪ੍ਰਮੋਟ ਕਰਦਾ ਹੈ ਅਤੇ ਪੰਜਾਬ ਦਾ ਕਲਚਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਮੈਪ ਜਿਹੜਾ ਹੈਗਾ ਪੂਰਾ ਪੰਜਾਬ ਦਾ ਬਣਾਇਆ ਹੋਇਆ ਹੈ ਅਤੇ ਅਲੱਗ ਅਲੱਗ ਵਰਾਇਟੀਜ਼ ਦੀ ਅਲੱਗ ਅਲੱਗ ਚੀਜ਼ਾਂ ਇੱਥੇ ਸ਼ੋਅ ਕੀਤੀਆਂ ਗਈਆਂ ਹੋਈਆਂ ਨੇ ਜੋ ਅੱਜ ਕੱਲ੍ਹ ਦਾ ਯੂਥ ਹੈ ਜਿਸ ਨੂੰ ਮਤਲਬ ਕੁਝ ਚੀਜ਼ਾਂ ਬਾਰੇ ਨਹੀਂ ਪਤਾ ਉਹ ਇਸ ਚੀਜ਼ਾਂ ਨੂੰ ਦੇਖ ਕੇ ਡਿਵੈਲਪ